ਸਾਡੇ ਡੀਏ ਦੀਆਂ ਕਿਸ਼ਤਾਂ ਜੱਜਾਂ ਨੂੰ ਦਿੱਤੀਆਂ ਕੀ ਗੱਲ ਅਸੀਂ ਉਹਨਾਂ ਦੇ ਮੁਲਾਜ਼ਮ ਨਹੀਂ ਉਹਨਾਂ ਨੂੰ ਅਸੀਂ ਇਹ ਸਟੇਜ ਤੋਂ ਮੰਗ ਕਰਦੇ ਆ ਕਿ ਜਾਂ ਤਾਂ ਇਹ ਬਿਜਲੀ ਮੰਤਰੀ ਸਾਹਿਬ ਨਾਲ ਬੈਠ ਕੇ ਗੱਲ ਕਰ ਲੈ ਜੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਘਰ ਤੋਂ ਨਿਕਲਣਾ ਬਾਹਰ ਬੰਦ ਕਰ ਦੇਵਾਂਗੇ ਇਹ ਆਪਣਾ ਸੋਚ ਲਵੇ ਵੀ ਇਹਨੇ ਜਾਂ ਤਾਂ ਇਹਨਾਂ ਮੁਲਾਜ਼ਮਾਂ ਦੀਆਂ ਮੋਏ ਬਿਜਲੀ ਮੰਤਰੀ ਵਾਕਿਆ ਹੀ ਹੰਕੜਵਾਜ ਆ ਕਿਉਂਕਿ ਇਹਦਾ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਸਾਡੇ ਡੀਏ ਦੀਆਂ ਕਿਸ਼ਤਾਂ ਜੱਜਾਂ ਨੂੰ ਦਿੱਤੀਆਂ ਕੀ ਗੱਲ ਅਸੀਂ ਉਹਨਾਂ ਦੇ ਮੁਲਾਜ਼ਮ ਨਹੀਂ ਉਹਨਾਂ ਨੂੰ ਇਸ ਕਰਕੇ ਦਿੱਤੀਆਂ ਵੀ ਉਹ ਹੱਕ ਸਾਡੇ 'ਚ ਭੁਗਤਣਗੇ ਪਰ ਸਾਥੀਓ ਹੱਕ 'ਚ ਨਹੀਂ ਭੁਗਤਣਾ ਜਸਟਿਸ ਜਸਟਿਸ ਹੁੰਦਾ ਹੈ ਉਹਨਾਂ ਨੂੰ ਸਬੂਤਾਂ ਦੇ ਤੱਥਾਂ ਦੇ ਆਧਾਰ ਤੇ ਫੈਸਲੇ ਦੇਣੇ ਪੈਣੇ ਆ ਇਸ ਕਰਕੇ ਸਾਥੀਓ ਬੜੀ ਇੱਕ ਹੋਰ ਸ਼ਰਮਨਾਕ ਘਟਨਾ ਜਿਹੜੀ ਬਿਜਲੀ ਬੋਰਡ ਦੇ ਵਿੱਚ ਵਾਪਰੀ ਹੈ ਆਰਟੀਐਮ ਦੀਆਂ ਪੋਸਟਾਂ ਜਿਹੜੀਆਂ 853 ਪੋਸਟਾਂ ਜਿਹੜੀਆਂ ਉਹ ਔਸ਼ ਕਰ ਦਿੱਤੀਆਂ ਗਈਆਂ ਕਿ ਉਹ ਸਭ ਤੇ ਬੈਠੇ ਜਿਹੜੇ ਸਾਡੇ ਕਰਮਚਾਰੀ ਹੈ ਐਸਐਸਏ ਆ ਐਸਐਸਓ ਆ ਉਹਨਾਂ ਦੇ ਨਾਲ ਇੱਕ ਸਾਥੀ ਹੋਣਾ ਜ਼ਰੂਰੀ ਨਹੀਂ ਹੈ ਸਾਥੀ ਨੂੰ ਕਿਤੇ ਪ੍ਰੋਬਲਮ ਆ ਜਾਏ ਸਿਹਤ ਪੱਖੋਂ ਕਿਸੇ ਬਿਜਲੀ ਪੱਖੋਂ ਪ੍ਰੋਬਲਮ ਆ ਜਾਏ ਪਰ ਉੱਥੇ ਦੋ ਸਾਥੀ ਕਰ ਦਿੱਤੇ ਗਏ ਇੱਕ ਸਵੇਰੇ ਆਏਗਾ ਇੱਕ ਸ਼ਾਮ ਨੂੰ ਆਏਗਾ ਜਿਹਦੀ ਰਾਤ ਦੀ ਡਿਊਟੀ ਉਹ ਕਿੱਧਰ ਜਾਏਗਾ ਬਈ ਉਹਦੀਆਂ ਵਾਸ਼ ਕੀਤੀਆਂ ਪੋਸਟਾਂ ਅਸੀਂ ਉਹਨਾਂ ਨੂੰ ਬਹਾਲੀ ਕਰਨ ਵਾਸਤੇ ਏਕਤਾ ਮੰਚ ਜੁਆਇੰਟ ਫੋਰਮ ਪੂਰੀ ਵਜ਼ੀਦ ਹੈ ਵੀ ਇਹ ਸਾਡੀਆਂ ਪੋਸਟਾਂ ਜਿਹੜੀਆਂ ਸਾਡੀਆਂ ਹੱਕੀ ਪੋਸਟਾਂ ਨੇ ਜਿਨ੍ਹਾਂ ਦੇ ਵਿੱਚ ਸਾਡੇ ਕਈ ਵਾਰੀ ਮੈਂ ਉਹ ਗੱਲ ਨਾ ਕਰਾਂ ਵੀ ਮ੍ਰਿਤਕ ਸਾਥੀਆਂ ਦੇ ਬੱਚਿਆਂ ਨੇ ਆਉਣਾ ਹੁੰਦਾ ਉਹਨਾਂ ਨੂੰ ਇਹ ਪੋਸਟ ਤੋਂ ਪਾਸੇ ਕੀਤਾ ਜਾ ਰਿਹਾ ਕਿਉਂਕਿ ਪੋਸਟਾਂ ਘਟਾਈਆਂ ਜਾ ਰਹੀਆਂ ਨੇ ਜੇ ਪੋਸਟਾਂ ਘਟਦੀਆਂ ਨੇ ਤੇ ਸਾਡੇ ਉਹਨਾਂ ਮ੍ਰਿਤਕਾਂ ਦੇ ਵਾਰਸਾਂ ਨੂੰ ਨੌਕਰੀ ਤੋਂ ਵੀ ਵਾਂਝੇ ਕੀਤਾ ਜਾ ਰਿਹਾ ਦੂਜੇ ਪਾਸੇ ਸਾਥੀਓ ਥਰਮਲ ਖਰੀਦਿਆ ਹੈ ਅਸੀਂ ਇਹ ਗੱਲ ਦੀ ਵਧਾਈ ਤਾਂ ਦਿੰਦੇ ਹਾਂ ਪਰ ਜਿਹੜੇ ਸਾਡੇ ਬਠਿੰਡੇ ਵਾਲੇ ਸਰਕਲ ਦੇ ਬਠਿੰਡੇ ਥਰਮਲ ਦੇ ਸਾਥੀ ਆ ਉਹਨਾਂ ਨੂੰ ਸਰਪ੍ਰਸ ਕੀਤਾ ਗਿਆ ਸੀ ਅਸੀਂ ਇਹ ਮੰਗ ਕਰਦੇ ਹਾਂ ਵੀ ਉਹ ਸਾਥੀ ਆ ਜਿਹੜੇ ਸਾਡੇ ਨੂੰ ਬਠਿੰਡੇ ਵਾਲੇ ਇੱਥੇ ਅਰਜੈਂਟ ਕੀਤੇ ਜਾਣ ਬੇਸ਼ੱਕ ਉਹਨਾਂ ਤੋਂ ਆਪਸ਼ਨਾਂ ਲੈ ਲਈਆਂ ਜਾਣ ਸਾਨੂੰ ਸਿਮ ਦੇਤੀ ਸਿਮ ਅਸੀਂ ਪੋਣੀ ਕਾਹਦੇ 'ਚ ਹੈ ਅੱਜ ਕੱਲ੍ਹ ਉਹ ਸਿਮ 5G ਆ 5G ਸਿਮ ਵਾਸਤੇ ਸਾਨੂੰ ਘੱਟੋ ਘੱਟ 15,000 ਦਾ ਫੋਨ ਖਰੀਦਣਾ ਪੈਣਾ ਅਸੀਂ ਇਹ CMD ਸਾਹਿਬ ਦੇ ਸਾਹਮਣੇ ਮੰਗ ਰੱਖੀ ਜਾਂਦੇ ਨੂੰ ਆਪਸ਼ਨ ਕਰ ਦਿਓ ਵੀ ਜਿਹੜਾ ਕੋਈ ਲੈਣਾ ਚਾਹੁੰਦਾ ਲੈ ਲਵੇ ਜੇ ਨਹੀਂ ਤੇ ਘੱਟੋ ਘੱਟ ਸਾਡੇ ਉਸ ਸਾਥੀ ਨੂੰ 15,000 ਦਾ ਫੋਨ ਦਿੱਤਾ ਜਾਵੇ ਸਾਡੇ JEE ਆ ਸਾਡੇ ਕੋਲ ਲਾਈਨਮੈਨ ਆ ਸਾਡੇ ਕੋਲ ਹੋਰ ਸਾਥੀ ਪਰ ਉਹਨਾਂ ਦੀ ਇੱਕੋ ਜਿਹੇ ਆ ਅਸੀਂ ਡਾਟਾ ਵਧਾ ਦਿੰਦੇ ਸਾਨੂੰ ਡਾਟੇ ਦਾ ਕੋਈ ਮਤਲਬ ਨਹੀਂ ਸਾਨੂੰ ਤਾਂ ਇਹ ਆ ਵੀ ਸਾਡੇ ਜਿਹੜੇ ਫੋਨ ਆ ਸਾਨੂੰ ਜੇ ਮਿਲ ਜਾਣਾ ਇਹ ਸੇਵਾ ਵਾਲਾ ਜਾਂ ਇਹ ਸੇਵਾ ਕੀ ਕਰਨੀ ਆ ਸਾਨੂੰ ਆਪਸ਼ਨ ਕਰ ਦਿਓ ਅਸੀਂ ਲੈਣੀਆਂ ਕਿ ਨਹੀਂ ਲੈਣੀਆਂ ਸਾਥੀਓ ਸਾਡੇ JEE ਸਾਹਿਬ ਸੇ JEE ਜਿਹੜੇ ਪ੍ਰਮੋਟ ਹੋ ਰਹੇ ਆ ਉਹਨਾਂ ਸਾਥੀਆਂ ਨੂੰ ਵੱਖ ਵੱਖ ਥਾਵਾਂ ਤੇ ਉਹਨਾਂ ਦੇ ਸਬਸਟੇਸ਼ਨਾਂ ਤੋਂ ਸਾਈਡ ਤੇ ਬਦਲੀ ਕਰ ਦਿੱਤੀ ਗਈ ਆ ਅਸੀਂ ਉਹ ਵੀ ਮੰਗ ਕਰਦੇ ਹਾਂ ਜਿਹੜੇ ਸਾਥੀ ਉਸੇ ਸਬਸਟੇਸ਼ਨ ਤੇ ਪੋਸਟ ਹੈਗੀ ਆ ਉੱਥੇ ਲਾ ਦਿੱਤੇ ਜਾਣ ਸਾਡੇ OC ਸਾਥੀ ਆ RTM ਸਾਥੀ RTM 9-9 ਸਾਲ ਹੋ ਗਏ ਜਿਨ੍ਹਾਂ ਨੂੰ ਅੱਜ ਤੱਕ ਪ੍ਰਮੋਟ ਨਹੀਂ ਕੀਤਾ ਗਿਆ ਸਾਡੇ OC ਸਾਥੀ ਆ ਜਿਨ੍ਹਾਂ ਨੂੰ ਪੇ ਬੈਂਡ ਦੇਣਾ ਸੀ ਪੇ ਬੈਂਡ ਮੰਨ ਕੇ ਇਸ ਮੰਤਰੀ ਨੇ ਮੰਨ ਕੇ ਕਹਿੰਦਾ ਵੀ ਇਹ ਯਾਰ ਕੋਈ ਵੱਡੀ ਗੱਲ ਨਹੀਂ ਆ ਥੋੜੇ ਸਾਥੀ ਆ ਦੇ ਦਿਓ ਪਰ CMD ਨੇ ਇਸ ਗੱਲ ਤੋਂ ਫੇਰ ਇਨਕਾਰੀ ਕਰ ਦਿੱਤੀ ਕਹਿੰਦਾ ਇਹ ਇੱਕ ਭਿਰਤ ਪੈ ਜੇਗੀ ਸਾਡੇ UDC MDC ਸੋਰੀ UDC ਕਹਿੰਦੇ ਆ LDC ਜਿਹੜੇ ਕਿ PM ਤੋਂ ਪ੍ਰਮੋਟ ਹੋਏ ਸੀਗੇ ਜਾਂ ਆਪਣੇ ਹੋਰ ਕਿਸੇ ਕੈਟਾਗਰੀ ਤੋਂ ਪ੍ਰਮੋਟ ਹੋਏ ਸੀਗੇ ਉਹਨਾਂ ਨੂੰ ਤੇ ਪਲੱਸ ਜਿਹੜੇ ਡਾਇਰੈਕਟ ਆਏ ਭਰਤੀ ਹੋਏ ਉਹਨਾਂ ਦਾ ਆਪਸ ਵਿੱਚ ਡਿਫਰੈਂਸ ਬਹੁਤ ਆ ਤਨਖਾਹ ਦਾ ਅਸੀਂ ਉਹ ਕਿਹਾ ਵੀ ਇੱਕ ਸਾਡਾ LDC ਇੱਕ ਕੈਟਾਗਰੀ ਆ ਇੱਕ ਕੈਟਾਗਰੀ ਇੱਕ ਤਨਖਾਹ ਪਰ ਉਹ ਮੰਨਣ ਤੋਂ ਇਨਕਾਰੀ ਆ ਅਸੀਂ ਇਹ ਸਟੇਜ ਤੋਂ ਮੰਗ ਕਰਦੇ ਹਾਂ ਵੀ ਜਾਂ ਤਾਂ ਇਹ ਬਿਜਲੀ ਮੰਤਰੀ ਸਾਹਿਬ ਨਾਲ ਬੈਠ ਕੇ ਗੱਲ ਕਰ ਲੈ ਜੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਘਰ ਤੋਂ ਨਿਕਲਣਾ ਬਾਹਰ ਬੰਦ ਕਰ ਦੇਵਾਂਗੇ ਇਹ ਆਪਣਾ ਸੋਚ ਲਵੇ ਵੀ ਇਹਨੇ ਜਾਂ ਤਾਂ ਇਹਨਾਂ ਮੁਲਾਜ਼ਮਾਂ ਦੀਆਂ ਮੰਗਾਂ ਮੰਗਣੀਆਂ ਨੇ ਜਾਂ ਸਾਡੇ ਵਿਰੋਧ ਦਾ ਸਾਹਮਣਾ ਕਰਨਾ ਮੈਂ
सैकटरी साहब ने कहता दो किनारे लावगा सारे साथी ओरी कोठी का आवाज बजा दियो करी बिजली मंत्री वाकई ही हैंकड़बाज आ क्योंकि इन्हें दो तीन मीटिंग हो चुकिया मन जाता है कह दिता भी सारा कुछ ठीक है ताड़िया मंगा बिल्कुल जायज ने इतों तक कि असी यह गल की पी पी एस पी सी एल तो पी एस टी सी एल इनका की है यार वक्रे वक्रे आइए एक कर दो असी मंग करते हैं भी साडा बिजली बोर्ड एक है एक कर दो सीएम डी साहब उन्हें कहता भी इन एक करने की प्रक्रिया जारी की जाए पर ज्यों की त्यों उठे गड़ी है मैं एक गल की समझ नहीं आती कि जिंदे भी मालवे के मुख्यमंत्री बने ने उन्होंने रेत के टिब्बिया वांगू अपने वादे बिल्कुल जितना हवा के उड़ जाती है रेत उतना ही उड़ाते हैं।